ਮੁਕਤਸਰ ਸਾਹਿਬ ਵਿਖੇ ਪਿੰਡ ਖਿੜਕੀਆਂ ਵਾਲਾ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰਦੁਆਰਾ ਕਮੇਟੀ ਦੇ ਆਗੂ ਬੇਅੰਤ ਸਿੰਘ ਨੇ ਦੱਸਿਆ ਕਿ ਘਟਨਾ ਦਾ ਪਤਾ ਲੱਗਦੇ ਹੀ ਪਿੰਡ ਵਾਸੀਆਂ ਨੇ ਘਟਨਾ ਸਥਾਨ ਤੇ ਪਹੁੰਚ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਗੁਟਕਾ ਸਾਹਿਬ ਨੂੰ ਗ੍ਰੰਥੀ ਸਿੰਘ ਰਾਹੀਂ ਗੁਰਦੁਆਰਾ ਸਾਹਿਬ 'ਚ ਲਿਆਂਦਾ। ਮੌਕੇ ਤੇ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ ਡਿਊਟੀ ਮੈਜਿਸਟਰੇਟ ਚਰਨਜੀਤ ਕੌਰ ਨੇ ਕਿਹਾ ਕਿ ਮਾਮਲੇ ਦੀ ਜਾਂਚ ਕਰਕੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਸਰ, ਕੀ ਨਾਮ ਹੈ ਤੁਹਾਡਾ? ਬੇਅੰਤ ਸਿੰਘ ਜੀ। ਸਰ, ਗੁਰਦੁਆਰਾ ਕਮੇਟੀ ਦੇ ਅਹੁਦੇਦਾਰ ਵੀ ਹੋ? ਹਾਂਜੀ। ਕੀ ਅਹੁਦਾ ਸਰ ਤੁਹਾਡੇ ਕੋਲ? ਪ੍ਰਧਾਨ ਜੀ। ਸਰ, ਜੋ ਅੱਜ ਅਣਹੋਣੀ ਵਾਪਰੀ ਆ, ਇਸ ਸੰਬੰਧੀ ਨਿਊਜ਼ ਟੀਮ ਜਾਣਨਾ ਚਾਹੁੰਦੀ ਸੀ ਕੀ ਹੈ ਮਾਮਲਾ ਤੇ ਤੁਹਾਡੇ ਕੋਲੇ ਕਦੋਂ ਇਸ ਦੀ ਜਾਣਕਾਰੀ ਪਹੁੰਚੀ? ਇਹ ਸਵੇਰ ਅਸੀਂ ਆ ਰਹੇ ਸੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ, ਨਿਤਨੇਮ ਆਉਣੇ ਹੀ ਆ ਜੀ, ਅਤੇ ਕੋਈ ਸਾਨੂੰ ਇੱਥੇ ਸਕੂਲ ਆ ਸਾਡੇ ਨਾਲ ਜੀ, ਉੱਥੋਂ ਕੋਈ ਸਾਨੂੰ ਬੱਚਿਆਂ ਨੇ ਦੱਸਿਆ ਵੀ ਗੁਟਕਾ ਸਾਹਿਬ ਖਿਲ ਰਿਹਾ ਪਿਆ। ਸੁਖਮਨੀ ਸਾਹਿਬ ਨਾਲ ਜੀ। ਸਰ, ਉਸ ਤੋਂ ਬਾਅਦ ਤੁਸੀਂ ਇਹਦੀ ਸੂਚਨਾ ਕਿਵੇਂ ਦਿੱਤੀ? ਅਸੀਂ ਉਸ ਸੂਚਨਾ ਕੋਰਟ ਭਾਈ ਦਿੱਤੀ। ਕੋਈ ਪੁਲਿਸ ਅਧਿਕਾਰੀ ਪਹੁੰਚੇ ਮੌਕੇ? ਹਾਂਜੀ ਹਾਂਜੀ। ਕੌਣ ਕੌਣ ਆਏ ਸੀ? ਐਸ ਐਚ ਓ ਕੋਰਟ ਭਾਈ ਜੀ। ਸਰ, ਐਫ ਆਈ ਆਰ ਦਰਜ ਹੋਈ ਕਿ ਨਹੀਂ ਹੋਈ ਹਜੇ ਤੱਕ? ਹਜੇ ਤਾਂ ਹੁਣ ਹਜੇ ਹੁਣੇ ਹੀ ਟਾਈਮ ਲੱਗ ਵਿਹਲੇ ਹੀ ਹੁਣ ਹੋਏ ਆ ਜੀ, ਹੁਣ ਹੋ ਜੂਗੀ ਜੀ, ਲਿਖ ਲਿਆ ਸਾਰਾ ਕੁਛ। ਪੁਲਿਸ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ? ਪੁਲਿਸਾਂ ਦੀ ਅਸੀਂ ਬੰਦੇ ਦੀ ਵੀ ਭਾਲ ਕਰਾਂਗੇ ਜੀ, ਪੂਰਾ ਆਪਦਾ ਤਨੋ ਮਨੋ, ਅਤੇ ਬਾਕੀ ਦੂਜੀ ਗੱਲ ਪੁਲਿਸ ਨੇ ਸਾਨੂੰ ਦਿੱਤਾ ਵਿਸ਼ਵਾਸ ਦਵਾਇਆ ਵੀ ਅਸੀਂ ਦੋਸ਼ੀ ਨੂੰ ਜ਼ਰੂਰ ਭਾਲਾਂਗੇ। ਸਰ, ਸਰਕਾਰ ਅਤੇ ਪ੍ਰਸ਼ਾਸਨ ਤੋਂ ਕੀ ਮੰਗ ਰੱਖਣੀ ਚਾਹੁੰਦੇ? ਸਾਡੀ ਤਾਂ ਇਹੋ ਹੀ ਮੰਗ ਹੈ ਜੀ, ਜਿਹੜਾ ਗੁਰੂ ਸਾਹਿਬ ਨਾਲ ਇਹ ਕੁਛ ਕਰਦਾ ਜੀ, ਵੀ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ, ਦੋਸ਼ੀ ਫੜਨਾ ਚਾਹੀਦਾ। ਨਹੀਂ, ਮੈਨੂੰ ਤਾਂ ਬੇਅਦਬੀ ਦੀ ਘਟਨਾ ਇਹ ਕੋਈ ਐਂ ਨਹੀਂ ਲੱਗਦੀ। ਚੱਲ, ਜ਼ਰੂਰ ਹੈ ਕਿਸੇ ਨੇ ਸ਼ਰਾਰਤੀ ਅੰਸਰ ਨੇ ਕੁਛ ਕੀਤਾ, ਉਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ ਗਾ, ਪਰ ਸਥਿਤੀ ਬਿਲਕੁਲ ਕੰਟਰੋਲ 'ਚ, ਕੋਈ ਰੌਲਾ ਨਹੀਂ। ਮੈਨੂੰ ਤਾਂ ਕੋਈ ਨਾਲ ਸ਼ਮਸ਼ਾਨ ਘਾਟ ਇਹਦੇ ਬਾਰੇ ਕੋਈ ਲੱਗਦਾ, ਕੋਈ ਜਾਦੂ ਟੂਣਾ ਇਹੋ ਜਿਹੇ ਕੁਛ ਕੀਤਾ ਇਹਨਾਂ ਨੇ ਕਿਸੇ? ਉਹਨਾਂ ਨੂੰ ਜੋ ਕਾਰਵਾਈ ਉਹਨਾਂ ਮਤਲਬ ਬਣਦੀ ਹੈ, ਪੁਲਿਸ ਨੇ ਉਹਨਾਂ ਦੇ ਪਰਚਾ ਕੱਟ ਲਿਆ, ਉਹਨਾਂ ਜੋ ਕਾਰਵਾਈ ਬਣੂਗੀ ਕਰਾਂਗੇ।